ਤੁਸੀਂ ਦੇਖਿਆ ਹੋਣਾ ਕਿ ਹਨੀ ਸਿੰਘ ਤੇ ਬਾਦਸ਼ਾਹ ਦੀ ਆਡੀਅੰਸ ਦੇ ਵਿੱਚ ਆਪਸ ਦੇ ਵਿੱਚ ਕਾਫੀ ਪੰਗਾ ਜਾਂ ਪਿਆ ਹੋਇਆ ਹੈ। ਬਾਦਸ਼ਾਹ ਨੇ ਆਪਣੇ ਗਾਣੇ 'ਚ ਹਨੀ ਸਿੰਘ ਨੂੰ ਰਿਪਲਾਈ ਕੀਤਾ ਸੀ ਕਿ ਤੇਰਾ ਕਮਬੈਕ ਨਹੀਂ ਹੋ ਰਿਹਾ। ਹਨੀ ਸਿੰਘ ਦੇ ਆਉਣ ਵਾਲੇ ਗਾਣੇ ਕਲਾ ਸਟਾਰ ਦਾ ਟੀਜ਼ਰ ਰਿਲੀਜ਼ ਹੋਇਆ ਤੇ ਹੁਣ ਇਸੇ ਕਲਾ ਸਟਾਰ ਗਾਣੇ ਨੂੰ ਲੈ ਕੇ ਕਾਫੀ ਹਾਈਪ ਜੀ ਬਣੀ ਹੋਈ ਹੈ। ਚਾਰਾਂ ਪਾਸੇ ਗੱਲਾਂ ਫੈਲੀਆਂ ਹੋਈਆਂ ਨੇ ਕਿ ਹਨੀ ਸਿੰਘ ਦਾ ਇਹ ਵਾਲਾ ਗਾਣਾ ਬਹੁਤ ਲੈਜੈਂਡਰੀ ਟਰੈਕ ਹੈ, ਇਸ ਗਾਣੇ ਨੇ ਵੱਡੇ ਵੱਡੇ ਰਿਕਾਰਡ ਤੋੜਨੇ ਨੇ ਤੇ ਕੀ ਇਸ ਗਾਣੇ ਦੇ ਆਉਣ ਤੋਂ ਬਾਅਦ ਸੱਚੀ ਹੋ ਇਦਾਂ ਹੋਣ ਵਾਲਾ ਹੈ, ਹਨੀ ਸਿੰਘ ਦਾ ਕਮਬੈਕ ਹੋ ਜਾਣਾ ਹੈ। ਇਸ ਗੱਲ ਨੂੰ ਲੈ ਕੇ ਕਾਫੀ ਕਨਫਿਊਜ਼ਨ ਹੈ ਲੋਕਾਂ ਦੇ ਵਿੱਚ। ਜੇਕਰ ਆਪਾਂ ਵੈਸੇ ਹੀ ਆਬਜ਼ਰਵ ਕਰੀਏ ਤਾਂ ਕਈ ਵਾਰ ਇਦਾਂ ਹੁੰਦਾ ਹੈ ਕਿ ਕਿਸੇ ਗਾਣੇ ਦੇ ਆਉਣ ਤੋਂ ਪਹਿਲਾਂ ਕਾਫੀ ਹਾਈਪ ਬਣ ਜਾਂਦੀ ਹੈ, ਇਦਾਂ ਦੀ ਸਿਚੁਏਸ਼ਨ ਕ੍ਰੀਏਟ ਕਰ ਦਿੰਦੀ ਹੈ, ਇਦਾਂ ਲੱਗਦਾ ਹੈ ਕਿ ਇਸ ਗਾਣੇ ਦੇ ਆਉਣ ਤੋਂ ਬਾਅਦ ਬਹੁਤ ਕੁਝ ਬਦਲਣ ਵਾਲਾ ਹੈ। ਕਈ ਵਾਰ ਇਹ ਹੁੰਦਾ ਹੈ ਕਿ ਜਿਹੜੇ ਗਾਣੇ ਦੀ ਜ਼ਿਆਦਾ ਹਾਈਪ ਬਣੀ ਹੁੰਦੀ ਹੈ ਉਹ ਗਾਣਾ ਬਿਲਕੁਲ ਐਵਰੇਜ ਰਹਿੰਦਾ ਹੈ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਜਿੰਨੇ ਵੀ ਗਾਣੇ ਲੈਜੈਂਡਰੀ ਬਣੇ ਨੇ ਰਿਲੀਜ਼ ਕੀਤੇ ਗਏ ਸੀ ਉਸ ਤੋਂ ਪਹਿਲਾਂ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਇਹ ਗਾਣਾ ਬਹੁਤ ਟਾਈਮ ਤੱਕ ਚੱਲੂਗਾ। ਹਾਂ, ਇਦਾਂ ਜ਼ਰੂਰ ਹੋਇਆ ਕਿ ਜਿਹੜੇ ਗਾਣੇ ਦੀ ਬਹੁਤ ਜ਼ਿਆਦਾ ਹਾਈਪ ਬਣ ਗਈ ਸੀ ਉਸ ਨੂੰ ਰਿਲੀਜ਼ ਕਰਨ ਤੋਂ ਬਾਅਦ ਉਹ ਇੰਨਾ ਜ਼ਿਆਦਾ ਪਰਫਾਰਮ ਨਹੀਂ ਕੀਤਾ। ਹੁਣ ਹਨੀ ਸਿੰਘ ਦੇ ਵੱਲੋਂ ਵੀ ਆਪਣੇ ਕਾਫੀ ਪੋਡਕਾਸਟ ਦੇ ਵਿੱਚ ਇਸ ਚੀਜ਼ ਦੇ ਬਾਰੇ ਗੱਲ ਕੀਤੀ ਗਈ ਹੈ ਕਿ ਜਿਹੜੇ ਆਉਣ ਵਾਲੇ ਟਰੈਕ ਨੇ ਉਦਾਂ ਦੇ ਟਰੈਕ ਅਜੇ ਤੱਕ ਨਹੀਂ ਆਏ ਹੋਣੇ ਤੇ ਉੱਥੇ ਹੀ ਹਨੀ ਸਿੰਘ ਦੀ ਆਡੀਅੰਸ ਨੂੰ ਵੀ ਇਹ ਕਿਉਰਿਓਸਿਟੀ ਹੈ ਕਿ ਜਲਦੀ ਆਵੇ ਉਹ ਕਲਾ ਸਟਾਰ ਗਾਣਾ। ਜੇਕਰ ਆਪਾਂ ਹਨੀ ਸਿੰਘ ਦੇ ਦੇਸੀ ਕਲਾਕਾਰ ਗਾਣੇ ਨੂੰ ਦੇਖੀਏ, ਹਨੀ ਸਿੰਘ ਦੇ ਵੱਲੋਂ ਉਹ ਵਾਲਾ ਗਾਣਾ ਸਿੱਧਾ ਹੀ ਰਿਲੀਜ਼ ਕੀਤਾ ਗਿਆ ਸੀ, ਉਸ ਦੀ ਇੰਨੀ ਜ਼ਿਆਦਾ ਚਰਚਾ ਨਹੀਂ ਹੋਈ ਸੀ ਗਾਣਾ ਰਿਲੀਜ਼ ਹੋਣ ਤੋਂ ਪਹਿਲਾਂ ਕਿਉਂਕਿ ਹਨੀ ਸਿੰਘ ਇੱਕ ਤਾਂ ਉਦੋਂ ਇੰਡਸਟਰੀ ਦੇ ਵਿੱਚ ਐਕਟਿਵ ਰਹਿੰਦਾ ਸੀ ਤੇ ਉਹਦੇ ਬੈਕ ਟੂ ਬੈਕ ਗਾਣੇ ਆਉਂਦੇ ਰਹਿੰਦੇ ਸੀ ਤੇ ਇਸ ਗਾਣੇ ਦੇ ਰਿਲੀਜ਼ ਹੋਣ ਤੋਂ ਬਾਅਦ ਆਡੀਅੰਸ ਨੇ ਹੀ ਇਸ ਗਾਣੇ ਨੂੰ ਕਾਫੀ ਵੱਡਾ ਬਣਾਤਾ ਸੀ। ਬਾਕੀ ਇਹ ਜਿਹੜਾ ਕਲਾ ਸਟਾਰ ਗਾਣਾ ਹੈ ਇਹ ਉਸ ਦੇਸੀ ਕਲਾਕਾਰ ਗਾਣੇ ਦਾ ਦੂਜਾ ਪਾਰਟ ਹੈ ਕਿਉਂਕਿ ਉਸ ਦੇਸੀ ਕਲਾਕਾਰ ਗਾਣੇ ਦੀ ਵੀਡੀਓ ਦੇ ਵਿੱਚ ਹਨੀ ਸਿੰਘ ਜੇਲ੍ਹ ਚਲਾ ਜਾਂਦਾ ਸੀ। ਹੁਣ ਕਲਾ ਸਟਾਰ ਗਾਣੇ ਦੇ ਟੀਜ਼ਰ ਦੇ ਵਿੱਚ ਇਹ ਦਿਖਾਇਆ ਗਿਆ ਕਿ ਹਨੀ ਸਿੰਘ ਜੇਲ੍ਹ ਤੋਂ ਵਾਪਸ ਆ ਰਿਹਾ ਹੈ। ਇਹਨਾਂ ਦੋਨਾਂ ਗਾਣਿਆਂ ਦੇ ਵਿੱਚ ਹੀ ਹਨੀ ਸਿੰਘ ਦੇ ਨਾਲ ਸੋਨਾਕਸ਼ੀ ਸਿਨਹਾ ਨੇ ਪਰਫਾਰਮ ਕੀਤਾ ਹੈ। ਬਾਕੀ ਹੁਣ ਤਾਂ ਗਾਣੇ ਦੇ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਚੱਲੂਗਾ ਕਿ ਇਸ ਗਾਣੇ ਦੀ ਜਿੰਨੀ ਹਾਈਪ ਬਣੀ ਹੋਈ ਹੈ ਇਸ ਟਾਈਮ ਇਹ ਗਾਣਾ ਉਸ ਲੈਵਲ ਦਾ ਹੈ ਜਾਂ ਨਹੀਂ। ਬਾਕੀ ਇਹ ਗਾਣਾ ਜਿੱਦਾਂ ਦਾ ਵੀ ਹੋਵੇ ਪਰ ਬਾਦਸ਼ਾਹ ਦੀ ਇੱਕ ਨੈਗੇਟਿਵ ਜੀ ਇਮੇਜ ਬਣ ਚੁੱਕੀ ਹੈ ਇੰਡਸਟਰੀ ਦੇ ਵਿੱਚ, ਲੋਕਾਂ ਦੇ ਵਿੱਚ ਵੀ, ਕਿਉਂਕਿ ਚਾਹੇ ਇੰਨੇ ਸਾਲ ਹਨੀ ਸਿੰਘ ਇੰਡਸਟਰੀ ਤੋਂ ਗਾਇਬ ਰਹੇ ਪਰ ਫਿਰ ਵੀ ਬਾਦਸ਼ਾਹ ਨੂੰ ਇਸ ਤਰ੍ਹਾਂ ਰਿਪਲਾਈ ਨਹੀਂ ਕਰਨਾ ਚਾਹੀਦਾ ਸੀ ਆਪਣੇ ਗਾਣੇ ਦੇ ਵਿੱਚ ਕਿਉਂਕਿ ਹਨੀ ਸਿੰਘ ਕਾਫੀ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਏ ਨੇ, ਆਪਣੇ ਬਿਮਾਰੀਆਂ ਦੇ ਨਾਲ ਲੜ ਕੇ ਕਮਬੈਕ ਕਰ ਰਹੇ ਨੇ। ਬਾਕੀ ਹਨੀ ਸਿੰਘ ਹੁਣ ਪਿੱਛੇ ਜੇ ਇੰਡਸਟਰੀ ਦੇ ਵਿੱਚ ਵਾਪਸ ਆਏ ਸੀ ਤਾਂ ਉਹਨੇ ਕਾਫੀ ਗਾਣੇ ਕੱਢੇ ਵੀ ਸੀ, ਕੋਸ਼ਿਸ਼ ਵੀ ਕੀਤੀ ਸੀ ਕਿ ਲੋਕ ਉਸ ਚੀਜ਼ ਨੂੰ ਐਕਸੈਪਟ ਕਰ ਲੈਣ ਪਰ ਉਹ ਇੰਨੇ ਜ਼ਿਆਦਾ ਨਹੀਂ ਚੱਲੇ। ਪਰ ਹਨੀ ਸਿੰਘ ਕਲਾ ਸਟਾਰ ਦੇ ਲਈ ਬਹੁਤ ਕੌਨਫੀਡੈਂਟ ਹੈ, ਉਹਨੇ ਸਾਫ਼ ਸਾਫ਼ ਹੀ ਕਹਿਤਾ ਕਿ ਇਸ ਗਾਣੇ ਦੇ ਵਿੱਚ ਤੁਹਾਨੂੰ ਪਹਿਲਾਂ ਵਾਲਾ ਹਨੀ ਸਿੰਘ ਦੇਖਣ ਨੂੰ ਮਿਲੂਗਾ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਤੇ ਤੁਸੀਂ ਕੀ ਸੋਚਦੇ ਹੋ ਹਨੀ ਸਿੰਘ ਦੇ ਕਮਬੈਕ ਦੇ ਬਾਰੇ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਰ ਤੇਰਾ ਸੁਪਰਸਟਾਰ ਨੇ ਸੀ ਕਲਾ।